ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਾਲਸਾ ਕੰਸਟਰਕਸ਼ਨ ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖੋ ਵੀ ਆਪਾਂ ਵਕੀਲ ਸਾਹਿਬ ਦੇ ਲੱਗੇ ਆ ਇੱਧਰ। ਛੱਤ ਥੋੜੀ ਜਿਹੀ 2 ਇੰਚੀ ਘੱਟ ਤੋਂ ਘੱਟ 2 ਇੰਚੀ ਡਾਊਨ ਆ ਗਈ ਛੱਤ। ਆ ਦੇਖੋ, ਤੁਸੀਂ ਆਪ ਵੇਖ ਸਕਦੇ ਹੋ ਫਰਕ। ਇਹ ਹੁਣ ਆਪਾਂ ਜੈਕ ਜੁਕ ਲਾ ਕੇ, ਆ ਦੇਖੋ ਮੁੰਡਿਆਂ ਨੇ ਜੈਕ ਲਾ ਰੱਖੇ। ਜੈਕ ਜੁਕ ਲਾ ਕੇ ਛੱਤ ਨੂੰ ਥੋੜੀ ਜਿਹੀ ਹੁਣ ਉੱਚੀ ਚੱਕਦੇ ਆਪਾਂ। ਤਾਂ ਇਹਨੂੰ ਆਪਾਂ ਇੱਕ ਗਾਡਰ ਆਪਾਂ ਸੈੱਟ ਕਰਤਾ ਜੈਕ ਜੁਕ ਲਾ ਕੇ। ਦੇਖੋ ਜੀ, ਇੱਕ ਪਾਸੇ ਉੱਚੀ ਚੱਕੀ ਗਈ ਆ, ਬਰਾਬਰ ਹੋ ਗਈ ਆ। ਦੂਸਰੀ ਨੂੰ ਵੀ ਹੁਣ ਆਪਾਂ ਇਹਨੂੰ ਸੈੱਟ ਕਰਕੇ ਉੱਚਾ ਚੱਕ ਦੇਣਾ ਜੀ। ਧੰਨਵਾਦ।